लो जी ए पंजाब एशिया जिहड़ा तुसीं पक्खा साडे कोल इस टाइम पहुँचाया है ना, ये इस बारी पहला सीज़न असीं इहदा लाउणा वा, तो उहदे विच सानूं इह दस्स दिओ इहदा म्यार की है ते इह किन्नी कु देर दी इहदी जिहड़ी गरंटी है। ਤੁਸੀਂ ਬੇਫਿਕਰ ਹੋ ਕੇ ਗਾਹਕ ਨੂੰ ਦਿਓ। ਅੱਛਾ ਜੀ, ਇਹਦੀ 5 ਸਾਲ ਦੀ 10 ਸਾਲ ਦੀ ਗਰੰਟੀ ਦਿਓ ਗਾਹਕ ਨੂੰ। ਲੋਡ ਘੱਟ ਆ ਵੱਧ ਆ ਸੜ ਜਾਏਗਾ, ਵਾਪਸ ਆ ਕੇ ਸਾਡੇ ਕੋਲ ਪੁਰਾਣਾ ਦੇ ਜਾਓ, ਨਵਾਂ ਲੈ ਜਾਓ। ਵਾਹ ਵਾਹ ਵਾਹ, ਇਹ ਤਾਂ ਬਹੁਤ ਅੱਛੀ ਗੱਲ ਆ। ਤੇ ਜਿਹੜਾ ਪਰ ਵਾ ਉਹਦਾ, ਇਹਦਾ ਪਰ ਜਿਹੜੇ ਨੇ ਮਜ਼ਬੂਤ ਨੇ, ਬਹੁਤ ਮਜ਼ਬੂਤ ਆ। ਹਵਾ ਨਾ ਦੇਵੇ ਗਾਹਕ ਨੂੰ, ਕਹੋ ਇੱਕ ਪੱਖਾ ਛੱਡ ਜਾ, ਆਪਣੇ ਪੈਸੇ ਲੈ ਜਾ। ਅੱਛਾ ਅੱਛਾ, ਯਾਨੀ ਕਿ ਪਹਿਲੇ ਉਹਨੂੰ ਹਵਾ ਚੈੱਕ ਕਰਵਾਈਏ, ਉਹਨੂੰ ਹਰ ਤਰ੍ਹਾਂ ਦੀ ਤਸੱਲੀ ਕਰਾਓ। ਗਾਹਕ ਨੂੰ ਪੰਜਾਬ ਏਸ਼ੀਆ ਗੁਜਰਾਂ ਦਾ ਬਣਿਆ ਵਾ, ਠੀਕ ਹੈ, ਇਹ ਅਸਲ ਇਲੈਕਟ੍ਰਿਕ ਸ਼ੀਟ ਆ ਇਹਦੇ ਵਿੱਚ, ਠੀਕ ਹੈ। ਪੰਜਾਬ ਏਸ਼ੀਆ ਪੂਰੇ ਪੰਜਾਬ ਦੇ ਵਿੱਚ ਅੱਲਾ ਦੇ ਫਜ਼ਲੋ ਕਰਮ ਨਾਲ ਤੁਹਾਨੂੰ ਇਦਾਂ ਦਾ ਪੱਖਾ ਨਹੀਂ ਮਿਲੇਗਾ ਕਿਤੋਂ ਵੀ। ਬਸ ਠੀਕ ਹੈ ਜੀ, ਹੋਰ ਕਿਤੋਂ ਮਿਲ ਜਾਵੇ ਸਾਨੂੰ? ਉਹ ਤੁਹਾਨੂੰ ਮਿਲੇਗਾ, ਤੁਹਾਨੂੰ ਮਹਿੰਗੇ ਮਿਲਣਗੇ ਪੱਖੇ, ਤੁਹਾਨੂੰ ਕਮ ਕੀਮਤ ਦੇ ਵਿੱਚ ਤੁਹਾਨੂੰ ਪੱਖੇ ਦੇ ਰਹੇ ਹਾਂ ਅਸੀਂ, ਔਰ ਮਿਆਰੀ ਪੱਖੇ ਦੇ ਰਹੇ ਅੱਲਾ ਦੇ ਫਜ਼ਲੋ ਕਰਮ। ਔਰ ਇਹ ਪੰਜਾਬ ਦੇ ਵਿੱਚੋਂ ਅਗਰ ਕਿਸੇ ਹੋਰ ਜਗ੍ਹਾ ਤੋਂ ਮਿਲ ਜਾਵੇ, ਇਹਦਾ ਮਤਲਬ ਉੱਥੇ ਵੀ ਤੁਹਾਡਾ ਗਿਆ ਕਿ ਉਹ ਕਿਸੇ ਹੋਰ ਦਾ? ਉਹ ਅਗਰ ਪੰਜਾਬ ਏਸ਼ੀਆ ਦੇ ਨਾਂ ਦੇ ਸਿਰਫ ਫੈਸਲਾਬਾਦ ਦੇ ਵਿੱਚ ਮਾਲ ਸਾਡੇ ਕੋਈ ਮਿਲੇਗਾ, ਤੁਹਾਨੂੰ ਹੋਰ ਕਿਤੇ ਕੋਈ ਨਹੀਂ ਮਿਲਣਾ। ਚਲੋ ਠੀਕ ਹੈ ਜੀ, ਇਹ ਮਾਲ ਸਾਰਾ ਤੁਹਾਡਾ ਅਸੀਂ ਰੱਖ ਲਿਆ ਵਾ, ਠੀਕ ਹੈ, ਤੇ ਇਹਦੀ ਭਰਪੂਰ ਤਰੀਕੇ ਨਾਲ, ਕਿਉਂਕਿ ਇੱਥੇ ਲੋਕ ਜਿਹੜੇ ਮੰਗਦੇ ਨੇ ਹਵਾ, ਕਹਿੰਦੇ ਹਵਾ ਹੋਵੇ ਤੇ ਘੱਟ ਪੈਂਦੀ ਹੋਵੇ, ਕਿਉਂਕਿ ਲੋਡ ਘੱਟ ਖਿੱਚੇ ਤੇ ਹਵਾ ਜਿਹੜੀ ਪੂਰੀ ਦੇਵੇ। ਨਹੀਂ ਹਵਾ ਪੂਰੀ ਦੇਗਾ, ਹੁਣ ਤੁਸੀਂ ਇਹ ਕਹੋ ਕਿ ਬੰਦੇ ਚੁੱਕ ਚੁੱਕ ਕੰਧਾਂ 'ਚ ਮਾਰੇ, ਉਹ ਤਾਂ ਨਹੀਂ ਹੋਣਾ, ਤੁਹਾਨੂੰ ਹਵਾ ਪੂਰੀ ਆਊਗੀ। ਚਲੋ ਕੰਧਾਂ ਦੇ ਨਾ ਮਾਰੇ, ਲੇਕਿਨ ਕੰਧ ਦੇ ਲਾਗੇ ਤੇ ਲੈ ਕੇ ਜਾਵੇ ਨਾ, ਲੈ ਜਾਊਗਾ ਬੰਦੇ ਨੂੰ। ਹਾਂ ਬਸ ਠੀਕ, ਇੰਨਾ ਕੁ ਹੋਵੇ ਵੀ ਪੱਖਾ ਮਾੜਾ ਜਿਹਾ ਸਪੀਡ ਨਾਲ ਪੂਰੀ ਹਵਾ ਦੇਗਾ। ਅਗਲੇ ਨੂੰ ਇਹ ਚਾਹੀਦਾ ਕਿ ਅਗਲਾ ਪੱਲਾ ਉੱਡਦਾ ਹੋਵੇ, ਪਿਛਲਾ ਪੱਲਾ ਉੱਡਦਾ ਹੋਵੇ ਕਮੀਜ਼ ਦਾ। ਸਾਡਾ ਪੈਡੈਸਟਲ ਪੱਖਾ ਤੁਸੀਂ 10 ਮੰਜੀਆਂ ਲਾ ਲਓ, ਉਹ 10ਾਂ ਮੰਜੀਆਂ ਨੂੰ ਹਵਾ ਨਾ ਦੇਵੇ ਗਾਹਕ ਨੂੰ, ਕਿ ਪੈਸੇ ਵਾਪਸ ਕਰ ਦਿਓ। ਹੁਣ 10 ਮੰਜੀਆਂ ਜਿਹੜੀਆਂ ਲੰਬੇ ਰੋਕ ਲਾਉਣੀਆਂ ਵਾ ਕਿ ਸਾਰੀਆਂ ਇਦਾਂ ਇਦਾਂ ਲਾਉਣੀਆਂ? ਨਾਲ ਨਾਲ ਲਾਉਣੀਆਂ ਤੁਸੀਂ ਲੰਬੇ ਰੋਕ ਕੇ, ਉਹਦੀ 4 ਸਵੇਰੇ ਤੇ ਨਹੀਂ ਲਾਉਣੀਆਂ ਆਦੀਆਂ ਮੰਜੀਆਂ। ਅੱਛਾ, ਯਾਨੀ ਕਿ ਕਮਾਈ ਜਿਹੜੀ ਹੈ, ਕਮਾਈ ਜਿਹੜੇ ਜਦੋਂ ਘੁੰਮਦਾ ਵਾ ਉਦੋਂ ਵੀ ਪੂਰੇ ਪਾਸੇ ਹਵਾ ਪਜਾਉਂਦਾ, ਹਵਾ ਦੇਊਗਾ। ਬਸ ਠੀਕ ਹੈ ਜੀ, ਹਾਂਜੀ, ਯਾਨੀ ਕਿ ਗਿੱਲੇ ਕੱਪੜੇ ਉਹ ਵੀ ਸਕਾਊਗਾ? ਗਿੱਲੇ ਕੱਪੜੇ ਤੁਸੀਂ ਨਾਲ ਇਹਦੇ ਡਰਾਇਰ ਲਾ ਲਓ ਫਿਰ। ਨਹੀਂ ਨਹੀਂ, ਡਰਾਇਰ ਨਹੀਂ, ਇਹ ਹੀ ਪੱਖੇ, ਯਾਨੀ ਕਿ ਸਾਨੂੰ ਇਹ ਹਵਾ ਨਾਲ ਸੁੱਕ ਜਾਣਗੇ। ਲਓ ਜੀ, ਹੁਣ ਅਸੀਂ ਬੇਫਿਕਰ ਹੋ ਗਏ ਹਾਂ ਤੁਹਾਡੇ ਲੋਂ, ਇਨਸ਼ਾਅੱਲਾ। ਤੇ ਤੁਸੀਂ ਇਸ ਤਰ੍ਹਾਂ ਕਰੋ, ਮਾਲ ਜਿਹੜਾ ਸਾਰਾ ਸਾਡੇ ਕੋਲ ਪਹੁੰਚ ਗਿਆ ਵਾ, ਓਕੇ ਕਰੋ, ਤੇ ਅਗਲੀ ਗੱਲ ਜਿਹੜੀ ਹੈ ਤੁਹਾਡੇ ਰਕਮ ਜਿਹੜੀ ਸਾਰੀ ਅਸੀਂ ਤੁਹਾਡੇ ਅਕਾਊਂਟ ਦੇ ਵਿੱਚ ਲਵਾ ਦੇਣੀ ਹੈ, ਓਕੇ, ਤੇ ਤੁਸੀਂ ਫੇਰ ਮੁੜ ਕੇ ਸਾਡੇ ਅਕਾਊਂਟ 'ਚ ਲਵਾ ਦੇਣੀ ਹੈ, ਓਕੇ ਓਕੇ, ਹਾਂਜੀ। ਲਓ ਜੀ, ਸ਼ੁਕਰੀਆ ਜੀ, ਪੰਜਾਬ ਏਸ਼ੀਆ, ਇਹਦਾ ਮਤਲਬ ਆ ਕਿ ਇਨਸ਼ਾਅੱਲਾ ਤੁਹਾਨੂੰ ਮਾਲ ਵੱਲੋਂ ਪਰੇਸ਼ਾਨੀ ਨਹੀਂ ਆਊਗੀ, ਬੇਫਿਕਰ ਹੋ ਕੇ ਗਾਹਕ ਨੂੰ ਮਾਲ ਦਿਓ। ਲਓ ਜੀ, ਬੇਫਿਕਰ ਹੋ ਗਏ, ਹਾਂਜੀ, ਉਹਨੂੰ ਕਿ ਹਵਾ ਵੀ ਪੂਰੀ, ਗਰੰਟੀ ਵੀ ਪੂਰੀ। ਬਸ ਠੀਕ ਹੈ, ਇਹ ਬਾਅਦ ਦੇ ਵਿੱਚ ਇਹ ਨਾ ਹੋਵੇ ਕਿ ਜਦੋਂ ਕੰਮ ਚੱਲ ਜਾਵੇ ਤੁਹਾਡੀ ਹਵਾ ਜਿਹੜੀ ਇਹਦੀ ਆ ਉਹ ਤੁਹਾਡੀ ਆਪਣੀ ਹਵਾ ਨਾ ਖਰਾਬ ਹੋ ਜਾਵੇ। ਅੱਲਾ ਪਾਕ ਬਿਹਤਰ ਕਰੇਗਾ ਇਨਸ਼ਾਅੱਲਾ। ਚਲੋ ਜੀ, ਅੱਲਾ ਬਿਹਤਰ ਕਰੇਗਾ। ਨਦੀਮ, ਹਾਂਜੀ ਸਰ ਜੀ, ਪੁੱਤਰ ਇੱਕ ਮਿੰਟ, ਸਾਰੇ ਆਪਣੇ ਨੈਨਕਸ ਚੁੱਕ ਕੇ ਮੇਰੇ ਕੋਲ ਲੈ ਕੇ ਆ। ਹਾਂਜੀ ਸਰ ਜੀ, ਇਹ ਬੇਰੌਣਕ ਇਨਸਾਨ ਪੱਖੇ ਜਿਹੜੇ ਨੇ, ਜਿਹੜੇ ਗੁਜਰਾਂ ਵਾਲੇ ਆਏ ਨੇ ਨਾ ਪੰਜਾਬ ਏਸ਼ੀਆ, ਹਾਂਜੀ ਸਰ ਜੀ, ਇਹ ਪੁੱਤਰ ਅੱਛੇ ਪੱਖੇ ਨੇ। ਇਹ ਜਿਹੜਾ ਵੀ ਕਸਟਮਰ ਆਵੇ ਉਹਨੂੰ ਇਹਦੀਆਂ ਸਾਰੀਆਂ ਕੁਆਲਿਟੀਆਂ ਦੱਸਣੀਆਂ, ਤਾਂਬਾ ਬੈਂਡ, ਸਿਲਵਰ ਬੈਂਡ ਜਿਹੜੇ ਨੇ ਉਹ ਸਾਰੇ ਲਹਿਦਾ ਲਹਿਦਾ, ਠੀਕ ਆ, ਗਰੰਟੀ ਦੇਣੀ ਆ ਪੂਰੀ ਅਗਲੇ ਨੂੰ, ਠੀਕ ਹੈ ਸਰ ਜੀ। ਅਗਲੇ ਨੂੰ ਕਹਿਣਾ ਕਿ 5 ਸਾਲਾਂ 'ਚ ਵੀ ਖਰਾਬ ਹੋ ਜਾਵੇ ਤੇ ਸਾਡੇ ਕੋਲ ਲੈ ਕੇ ਆ ਜਾਣਾ, ਹੈ ਠੀਕ ਹੈ ਸਰ ਜੀ। ਬਸ ਠੀਕ ਆ ਪੁੱਤਰ, ਸਫਾਈ ਕਰਦੇ ਸਾਰੇ ਤੇ ਸਾਰੇ ਤਰਤੀਬ ਨਾਲ ਲਾ ਦੇ। ਕਿਆ ਬਾਤ ਆ ਪੰਜਾਬੀ ਏਸ਼ੀ ਦੀ, ਹਵਾ ਕਿੰਨੀ ਤੇਜ਼ ਦੇ ਰਹੀ ਆ, ਹਨੇਰੀ ਵਾਂਗੂ ਤੇ। ਇਹ ਪੁੱਤਰ, ਸਾਰੀ ਹਵਾ ਜੂਠੀ ਕਰਨੀ ਜ਼ਰੂਰੀ ਆ? ਹੈਂ, ਅੱਗੋਂ ਜਿਹੜੇ ਤੈਨੂੰ ਨਾਲ ਲੱਗ ਕੇ ਲੰਘਣ ਡੇ ਸਾਰੀ ਹਵਾ ਜੂਠੀ ਹੋਣ ਡਈ ਆ, ਹੈਂ। ਇਹਨੂੰ ਪੱਖੇ ਨੂੰ ਕੁਛ ਵੀ ਨਹੀਂ ਹੋਣਾ, ਤੂੰ ਇਹਦੇ ਅੱਗੇ ਧੌਣ ਐ ਕਰਕੇ ਆਪਣੀ ਧੌਣ ਦਾ ਵਾਇਰੰਗ ਖਰਾਬ ਕਰ ਲੈਣਾ। ਅੱਛਾ, ਜਿਹੜਾ ਵੀ ਕਸਟਮਰ ਆਵੇ ਉਹਨੂੰ ਇਹਦੀ ਕੁਆਲਿਟੀ ਦਿਖਾਉਣੀ ਹੈ, ਇਸੇ ਤਰ੍ਹਾਂ ਚੱਲਦਾ ਰਹਿਣ ਦੇ, ਖੁੱਲੀਆਂ ਹਵਾਵਾਂ ਲੱਗਣ ਦੇ ਸਾਰੇ ਪਾਸੇ, ਹੈਂ। ਇਹਦਾ ਇਹ ਸਾਨੂੰ ਫਾਇਦਾ ਕਿ ਹਵਾ ਖੁੱਲੀ ਦਿੰਦਾ, ਇਹ ਨਹੀਂ ਦੇਖਦਾ ਵੀ ਕੌਣ ਬੈਠਾ ਅੱਗੇ। ਇਹ ਨਾ ਸ਼ਰੀਕੇ ਦਾ ਇਹਨੂੰ ਪਤਾ, ਨਾ ਇਹਨੂੰ ਦੁਸ਼ਮਣ ਦਾ ਪਤਾ, ਇਹ ਸੱਜਣਾ ਬੇਲੀਏ ਨੇ ਸਾਰਿਆਂ ਨੂੰ ਹਵਾ ਦੇਣੀ। ਇਹ ਪੰਜਾਬ ਏਸ਼ੀਆ ਕੀ ਇਹ ਆ? ਪੰਜਾਬ ਏਸ਼ੀਆ, ਹਾਂ। ਕੀ ਬਾਤ ਹੈ ਯਾਰ, ਪੰਜਾਬ ਏਸ਼ੀਆ। ਦੋ ਆ ਤੇ ਪੱਖੇ ਚਾਹੀਦੇ ਆ 10। ਅਸਲਾਮ ਅਲੈਕੁਮ। ਵਾਲੇਕੁਮ ਸਲਾਮ, ਕੀ ਹਾਲ ਚਾਲ ਭਾਈ ਨੂੰ? ਸ਼ੁਕਰ ਅੱਲਾ ਤਾਲਾ ਦਾ।
ਇਹ ਸੇਲ ਆ ਜੀ ਪੱਖਾ ਇਹ ਵੀ ਜੀ ਸਰ ਸੇਲ ਆ ਪੱਖਾ ਹੈ ਇਹ ਬੋਸ਼ ਆ ਕੇ ਵੈਰਿੰਗ ਆ ਇਹਦੇ ਇਹ ਪਹਿਨੇ ਵੈਰਿੰਗ ਆ ਇਹ ਅੱਛਾ ਅੱਛਾ ਵੈਰਿੰਗ ਆ ਵੇਖੀ ਨਾ ਯਾਰ ਧੋਖਾ ਵੀ ਦੇ ਦਿੰਦੇ ਆ ਨਹੀਂ ਨਹੀਂ ਪਹਿਨੇ ਵੈਰਿੰਗ ਕਹਿੰਦੇ ਆ ਲੇਕਿਨ ਹੁੰਦੇ ਬੋਸ਼ ਆ ਪੰਜਾਬ ਦੇ ਸ਼ਹਿਰੇ ਧੋਖਾ ਨਹੀਂ ਦੇਣਗੇ ਇਨਸ਼ਾਅੱਲਾ ਤਾਲਾ ਤੁਹਾਨੂੰ ਅੱਛਾ ਅੱਛਾ ਗਰੰਟੀ ਇਹਦੀ ਕਿੰਨੀ ਆ ਗਰੰਟੀ ਇਹਦੀ ਸਾਰੀ ਜ਼ਿੰਦਗੀ ਦੀ ਆ ਤੁਸੀਂ ਮੁੱਕ ਜਾਣਾ ਪੱਖੇ ਨੇ ਚੱਲਦਾ ਰਹਿਣਾ ਵਾ ਤੁਹਾਨੂੰ ਪੱਖੇ ਚਾਹੀਦੇ ਕਿੰਨੇ ਆ ਪੱਖੇ ਮੈਨੂੰ 10 ਚਾਹੀਦੇ ਭਾਈ ਆ ਜਾ ਅੰਦਰ ਆ ਜਾ ਉਸਤਾਦ ਨੂੰ ਕਹਿੰਦਾ ਹੈ ਪੱਖੇ ਹੋਰ ਪੱਖੇ ਤੇ ਬੇਵਾ ਗਦਾਮ ਭਰੇ ਵੇ ਤੁਹਾਡੇ ਪੱਖਿਆਂ ਦੇ ਇਹ ਅੱਛਾ ਅੱਛਾ ਮੈਂ ਕਿ ਪਤਾ ਨਹੀਂ ਇਹਨੂੰ ਉਸਤਾਦ ਜੀ ਕਸਟਮਰ ਆਏ ਆ ਜਰਾ ਅਸਲਾਮ ਅਲੈਕੁਮ ਵਾਲੇਕੁਮ ਸਲਾਮ ਖੇ ਚਾਹੀਦੇ ਆ 10 ਭਾਈ ਅੱਛਾ 10 ਚਾਹੀਦੇ ਤੁਹਾਨੂੰ ਹਾਂਜੀ ਆ ਤਿੰਨ ਤੇ ਵੇਖ ਲਿਆ ਬਿਲਕੁਲ ਠੀਕ ਆ ਤੇ 7 ਪੱਖੇ ਹੋਰ ਮੰਗਾ ਦੇ ਸਾਨੂੰ ਵੀ ਕੱਲ 40 ਚਾਹੀਦੇ ਸੀ ਅਸੀਂ ਬੜਾ ਪਰੇਸ਼ਾਨ ਰਹੇ ਸਾਰਾ ਦਿਨ ਅੱਛਾ ਅੱਛਾ ਹਾਂ ਫੋਨ ਨਹੀਂ ਸੀ ਪਿੱਛੇ ਰਾਬਤਾ ਨਹੀਂ ਸੀ ਹੋ ਰਿਹਾ ਲੇਕਿਨ ਰਾਬਤਾ ਹੋਇਆ ਫਿਰ ਸਾਰੇ ਪੱਖੇ ਹੁਣ ਗੋਦਾਮ ਚ ਮਾਲ ਪਿਆ ਤੁਹਾਡੇ ਜਾਂ ਖਤਮ ਕਰਕੇ ਤਾਂ ਇੰਨੇ ਪੱਖੇ ਪਏ ਪਏ ਨੇ ਤੁਸੀਂ ਬੇਫਿਕਰ ਹੋ ਜਾਓ ਕਿੰਨੇ ਚਾਹੀਦੇ ਨਹੀਂ ਨਾ ਚਾਹੀਦੇ ਮੈਨੂੰ 10 ਪੱਖੇ ਚਾਹੀਦੇ ਆ ਤਿੰਨ ਦੇਖ ਲਿਆ ਤੇ 7 ਹੋਰ ਚਾਹੀਦੇ ਅੱਛਾ 7 ਤੋਂ 3 ਤੁਸੀਂ ਦੇਖ ਲੈਣ ਹਾਂਜੀ ਹਾਂਜੀ ਇਹਦੇ ਨਾਲ ਦੇ ਪੱਖੇ 7 ਤੁਹਾਨੂੰ ਹੋ ਲੇਕਿਨ ਵੈਰਿੰਗਾਂ ਵਾਲੇ ਪੱਖੇ ਹੁਣ ਬੁਸ਼ਾਂ ਵਾਲਾ ਪੱਖਾ ਨਹੀਂ ਚਾਹੀਦਾ ਉਹ ਜਲਦੀ ਬਹਿ ਜਾਂਦੇ ਆ ਬੁਸ਼ ਸਰ ਵੈਰਿੰਗਾਂ ਵਾਲੇ ਵੈਰਿੰਗ ਬਕਾਇਦਾ ਅਸੀਂ ਕੱਢ ਕੇ ਉਹ ਤੋਂ ਜੀ ਤੁਹਾਡੀ ਉਂਗਲੀ ਦੇ ਵਿੱਚ ਵੈਰਿੰਗ ਪਾ ਕੇ ਇੱਕ ਵਾਰੀ ਐਂ ਕਰਕੇ ਦਿਖਾਵਾਂਗੇ ਤੁਹਾਨੂੰ ਫੇਰ ਤੁਹਾਨੂੰ ਸਮਝ ਆਏਗੀ ਕਿ ਵਾਕਿਆ ਤੁਸੀਂ ਖੋਲੋਗੇ ਉਹ ਤੇ ਸਾਰੀ ਸੀਲਿੰਗ ਖਰਾਬ ਹੋ ਜਾਣੀ ਹੈ ਜਿਹੜਾ ਕੰਪਨੀ ਨੇ ਜੈਨੂਇਨ ਫਿੱਟ ਕੀਤਾ ਉਹ ਹੀ ਚਾਹੀਦਾ ਸਾਨੂੰ ਸਰ ਜਿਹੜੀ ਕੰਪਨੀ ਦੀ ਫਿਟਿੰਗ ਹੈ ਉਹਦੀ ਸਾਡੀ ਵਾਰੰਟੀ ਹੈ ਤੁਹਾਡੇ ਨਾਲ ਤੁਸੀਂ ਜਦੋਂ ਮਰਜ਼ੀ ਇਹ ਤੁਹਾਡਾ 5 ਸਾਲਾਂ 'ਚ ਵੀ ਪੱਖਾ ਖਰਾਬ ਹੋ ਜਾਵੇ ਤੁਸੀਂ ਸਾਡੇ ਕੋਲ ਚੁੱਕ ਕੇ ਲਿਆਉਣਾ ਵਾ ਤੁਸੀਂ ਦੁਕਾਨ ਛੱਡ ਜਾਵੋ ਮੈਂ ਇੱਥੇ ਕਿੱਥੇ ਚੱਕੀ ਫਿਰਾਂ ਇੱਥੇ ਹਮਾਮ ਖੁੱਲਿਆ ਹੋਵੇ ਮੈਂ ਪੱਖਾ ਨਵਾਉਂਦਾ ਫਿਰਾਂ ਇੱਥੇ ਲਿਆ ਜਿੱਥੇ ਵੀ ਛੱਡ ਕੇ ਜਾਣੀ ਅਸੀਂ ਤੁਹਾਨੂੰ ਦੱਸ ਕੇ ਜਾਵਾਂਗੇ ਬਕਾਇਦਾ ਤੁਹਾਡੇ ਨਾਲ ਅਸੀਂ ਰਿਸ਼ਤੇਦਾਰੀ ਪਾ ਲੈਨੇ ਆ ਕੋਈ ਤੇ ਇਸ ਕਰਕੇ ਤੁਹਾਡੇ ਨਾਲ ਆਉਣਾ ਜਾਣਾ ਰਵੇ ਸਾਡਾ ਤੇ ਚਲੋ ਫਿਰ ਮੁੰਡਾ ਵਿਆਹ ਲੈਨੇ ਤੁਹਾਡੇ ਹਾਲ ਤੁਸੀਂ ਜੇਜ ਦੇਣਾ ਹੀ ਹੈ ਵਿੱਚ ਪੱਖੇ ਦੇ ਦਿਓ ਤੁਸੀਂ ਇਹ ਰਿਸ਼ਤੇਦਾਰੀ ਅਗਰ ਪੱਕੀ ਕਰਨੀ ਹੈ ਤਾਂ ਫਿਰ ਬੱਚੀ ਵਿਆਹੋ ਬੱਚੀ ਕਿਦਾਂ ਬੱਚਾ ਵਿਆਹਾਂਗੇ ਤਾਂ ਪੱਖੇ ਆਉਣਗੇ ਗੱਲ ਇਹ ਕਿ ਬੱਚੀ ਵਿਆਹੋਗੇ ਸਾਰੀ ਜ਼ਿੰਦਗੀ ਵਾਸਤੇ ਤੁਸੀਂ ਇਦਾਂ ਸ਼ਬਰਾਤਾ ਤੇ ਸਾਨੂੰ ਮਿਲਦੇ ਜੁੜਦੇ ਰਹੋਗੇ ਓਏ ਇੱਧਰ ਹੋ ਜਾ ਮੈਂ ਅੱਗੇ ਪਤੇ ਜਾਣ ਕੱਢਣ ਵਾਲਾ ਖੜਾ ਇੱਧਰ ਆ ਅੱਛਾ ਉਹ ਤੇ ਬਾਹਰ ਪੁੱਤ ਨਵੇਂ ਪੱਖਿਆਂ ਦੇ ਕੋਲ ਚੱਲ ਉਹਨੇ ਤਾਂ ਮੱਖੀ ਨਾ ਬਵੇ ਓਏ ਮਿਹਰਬਾਨੀ ਇਹਨੂੰ ਅੰਦਰ ਹੀ ਰੱਖੇ ਨਵੇਂ ਕੋ ਖਲੋਤਾ ਉਹਨੂੰ ਪੁਰਾਣਾ ਲੱਗਣ ਦਿਆ ਹੁੰਦਾ ਤੁਸੀਂ ਨਵੇਂ ਦੇ ਕੋਲ ਨਹੀਂ ਖਲੋਣਾ ਪੁੱਤਰ ਤੂੰ ਸੋਟੀ ਫੜ ਸੋਟੀ ਫੜ ਕੇ ਪੱਖਾ ਦੂਰ ਖਲੋ ਕੇ ਸਾਫ਼ ਕਰਨਾ ਉਹਦੇ ਲਾਗੇ ਨਹੀਂ ਜਾਣਾ ਪੱਖੇ ਤੇ ਉਹਨੀਆਂ ਮੱਖੀਆਂ ਨਹੀਂ ਬੈਂਦੀਆਂ ਜਿੰਨੀਆਂ ਇੱਥੇ ਬੈਂਦੀਆਂ ਹੋਣੀਆਂ ਕੋਈ ਗੱਲ ਅੱਛਾ ਪੱਖੇ ਚਾਹੀਦੇ ਆ 10 ਜਨਾਬ ਪੱਖੇ 10 ਮਿਲ ਜਾਣਗੇ ਤੁਹਾਨੂੰ ਤੇ ਇਹਨਾਂ ਦੀ ਤਾਰ ਦਾ ਮਤਲਬ ਕਿੰਨੀ ਕਿ ਲੰਬਾਈ ਹੁੰਦੀ ਤਾਰ ਦੀ ਤਾਰ ਪਾ ਜਾਣ 10 ਜਾਂ 12 ਫੁੱਟ ਅਸੀਂ ਨਾਲ ਲਾਈ ਦੀ ਨਹੀਂ ਨਹੀਂ ਤਾਰ ਦੀ ਲੰਬਾਈ ਥੋੜੀ ਆ ਤਾਰ ਦੀ ਲੰਬਾਈ ਸਾਨੂੰ ਜ਼ਿਆਦਾ ਚਾਹੀਦੀ ਆ ਕੀ ਵਾਈਫਾਈ ਲਗਾਉਣਾ ਪੱਖੇ ਤੇ ਨਹੀਂ ਵਾਈਫਾਈ ਨਹੀਂ ਵਿਹੜੇ 'ਚ ਲੱਗਾ ਹੋਵੇ ਗਲੀ ਤੱਕ ਤੇ ਆਵੇ ਨਾ ਪੱਖਾ ਅੱਛਾ ਅੱਛਾ ਵਿਹੜੇ ਤੋਂ ਲੱਗਾ ਹੋਵੇ ਹੁਣ ਸਾਨੂੰ ਕੀ ਪਤਾ ਤੁਹਾਡਾ ਕਿੱਡਾ ਵਿਹੜਾ ਕਿੰਨੇ ਮਰਲੇ ਦਾ ਮਕਾਨ ਤੁਹਾਡਾ ਇਹ 5 ਮਰਲੇ ਦਾ ਮਕਾਨ 5 ਮਰਲੇ ਦਾ ਮਕਾਨ ਆ ਤੇ ਵਿਹੜਾ ਇਹਦਾ ਮਤਲਬ ਤੁਸੀਂ ਕਮਰੇ 2 ਪਾਏ ਹੋਣੇ ਨੇ ਹਾਂਜੀ ਹਾਂਜੀ 2.5 ਮਰਲੇ ਦੇ ਵਿੱਚ ਹਾਂਜੀ ਹਾਂਜੀ ਠੀਕ ਅੱਗੋਂ ਵਿਹੜਾ ਖੁੱਲਾ ਵਿਹੜਾ ਖੁੱਲਾ ਉਹ ਪੱਖੇ ਭਾਈ ਗਲੀ 'ਚ ਲਾਉਣੇ ਵਿਹੜੇ ਨੂੰ ਖੋਤੇ ਬੰਨਣੇ ਤੂੰ ਕਿੰਨਾ ਵਿਹੜਾ ਖੁੱਲਾ ਕਰੀ ਜਾਂਦਾ ਮੇਰਾ ਮੈਂ ਗਲੀ 'ਚ ਸੌਣਾ ਵਾਂ ਉੱਥੇ ਪੱਖੇ ਚਾਹੀਦੇ ਬਸ ਸਾਨੂੰ ਗਲੀ ਦੇ ਵਿੱਚ ਸੌਣਾ ਵਾਂ ਤੁਸੀਂ ਇਹ ਪੱਖਾ ਜਿੱਦੋਂ ਲਾ ਦੇਣਾ ਵਾਂ ਭਾਵੇਂ ਤੁਸੀਂ ਇਹਦੇ ਤੋਂ 1.5 ਮੀਲ ਦੂਰ ਵੀ ਪੈ ਜਾਓ ਅੱਛਾ ਜਾ ਕੇ ਫੇਰ ਵੀ ਇਹਨੇ ਤੁਹਾਨੂੰ ਹਵਾ ਪਹੁੰਚਾਉਣੀ ਹੈ ਭਾਈ 1.5 ਮੀਲ ਇਹ 1.5 ਮੀਲ ਤੱਕ ਹਵਾ ਤੁਹਾਨੂੰ ਨਾ ਪਹੁੰਚੇ ਤੁਸੀਂ ਮੁੰਡੇ ਨੂੰ ਬਾਲਟੀ ਦੇ ਕੇ ਬਿਠਾ ਦੇਣਾ ਵਾ ਐ ਤੁਹਾਡੇ ਤੇ ਹਵਾ ਭਰ ਭਰ ਸੁੱਟੀ ਜਾਊਗਾ ਸ਼ਾਬਾਸ਼ ਬੱਲੇ ਭਾਈ ਇਹਦਾ ਹਵਾ ਕਿਦਾਂ ਭਰ ਭਰ ਸੁੱਟੇਗਾ ਭਾਈ ਸਾਨੂੰ ਪੱਖਾ ਹੀ ਉਹ ਚਾਹੀਦਾ ਜਿਹਦੀ ਤਾਰ ਸਾਡੇ ਤੱਕ ਪਹੁੰਚੇ ਚਲੋ ਤਾਰ ਤੁਹਾਨੂੰ ਮੜੀ ਜੀ ਵੱਡੀ ਲਵਾ ਦਾਂਗੇ ਕੋਈ ਗੱਲ ਨਹੀਂ ਹਾਂਜੀ ਮਿਹਰਬਾਨੀ 10 ਪੱਖੇ ਕਿੰਨੇ ਦਾ ਪੱਖਾ ਭਾਈ ਇਹ 10 ਪੱਖੇ ਨੇ ਭਾਜਨ ਇਹ ਰੇਟ ਜਿਹੜਾ ਅਸੀਂ ਤੁਹਾਡੇ ਨਾਲ ਕਿਉਂਕਿ ਤੁਸੀਂ ਜ਼ਿਆਦਾ ਪੱਖੇ ਲੈ ਰਹੇ ਹੋ ਇਸ ਕਰਕੇ ਤੁਹਾਡੇ ਕੋਲ ਕੰਪਨੀ ਦਾ ਰੇਟ ਜਿਹੜਾ ਅਸੀਂ ਉਹ ਹੀ ਲਵਾਂਗੇ ਅੱਛਾ ਇਹ 12000 ਰੁਪਏ ਦਾ ਪੱਖਾ ਹੈ 12000 10 ਪੱਖੇ ਕਿੰਨੇ ਦੇ ਬਣ ਗਏ 10 ਪੱਖੇ ਤੁਸੀਂ 12000 ਰੁਪਏ 1,20,000 ਇਹਦੇ ਚ ਹੁਣ ਕੋਈ ਕਮੀ ਪੇਸ਼ੀ ਕਰੋਗੇ ਇਹਦੇ ਵਿੱਚ ਕਮੀ ਪੇਸ਼ੀ ਤੁਹਾਡੇ ਨਾਲ ਕਿਉਂਕਿ ਤੁਸੀਂ 10 ਪੱਖੇ ਲੈ ਰਹੇ ਹੋ ਸਾਡੇ ਕੋਲੋਂ ਇਸ ਕਰਕੇ ਕਮੀ ਪੇਸ਼ੀ ਤਾਂ ਬਣਦੀ ਹੈ ਲੇਕਿਨ ਹੁਣ ਮੈਂ ਕਰਾਂਗਾ ਨਹੀਂ ਲੇਕਿਨ ਤੁਹਾਡੀ ਮਿਹਰਬਾਨੀ ਹੈ ਜਿਹਨੇ ਪੱਖੇ ਲੋਡਰ ਵਾਲਿਆਂ ਛੱਡਣ ਜਾਣਾ ਉਹਨੂੰ ਰੋਟੀ ਵੀ ਅੱਛੀ ਖਵਾ ਦੇਵਾਂਗੇ ਟੈਨਸ਼ਨ ਬਿਲਕੁਲ ਨਹੀਂ ਲੈਣੀ ਦੇਗਾਂ ਪੱਕੀਆਂ ਪਈਆਂ ਉੱਥੇ ਟੈਨਸ਼ਨ ਬਿਲਕੁਲ ਨਹੀਂ ਲੈਣੀ ਫੇ ਪੱਖੇ ਮੈਂ ਛੱਡ ਕੇ ਆਵਾਂਗਾ ਤੁਹਾਡੇ ਘਰ ਤੇ ਤੁਸੀਂ ਛੱਡਿਓ ਇਹ ਕਿਹੜੀ ਗੱਲ ਹੈ ਜਿਹੜਾ ਮਰਜ਼ੀ ਛੱਡ ਕੇ ਆਵਾਂ ਜੇ ਤੁਸੀਂ ਦੇਗਾ ਤੁਹਾਨੂੰ ਮਾਲਕ ਕਿੱਥੇ ਹੈ ਮਾਲਕ ਕਿੱਥੇ ਦੁਕਾਨ ਦਾ ਐ ਮਾਲਕ ਹੀ ਹੈ ਜਨਾਬ ਇੱਟਾਂ ਪਈਆਂ ਮਾਲਕ ਆ ਮੈਨਾਂ ਤੁਸੀਂ ਗੱਲ ਪੱਕਾ ਤੁਸੀਂ ਛੱਡ ਕੇ ਆਓਗੇ ਤਾਂ ਮਗਰੋਂ ਦੁਕਾਨ ਨੂੰ ਤਾਲਾ ਲਾ ਕੇ ਜਾਓ ਮੈਂ ਤਾਲਾ ਲਾ ਦੇਣਾ ਪਾਣ ਤੁਸੀਂ ਦੇਗਾਂ ਦੱਸਦਾ ਮੈਨੂੰ ਮੈਂ ਘਰ ਵੀ ਤਾਲਾ ਲਾ ਦੇਣਾ ਬੈ ਤੁਸੀਂ ਦੇਗਾਂ ਦੱਸੀਆਂ ਮੈਨੂੰ ਲੇਕਿਨ ਜਨਾਬ ਇਹਦੇ ਚ ਕਮੀ ਪੇਸ਼ੀ ਕਰੋ ਨਾ ਪੱਖੇ 10 ਲੈਣੇ ਆ ਹੁਣ ਵੇਖੋ ਕਮੀ ਪੇਸ਼ੀ ਸਾਡੇ ਕੋਲ ਪੱਖੇ ਦੀ ਵਾਰੰਟੀ ਆ ਭਾਜਨ ਇਹ ਨਾ ਵਾਰੰਟੀ ਨਹੀਂ ਮੈਨੂੰ ਚਾਹੀਦੀ ਜਾਂਦੇ ਸੜ ਜਾਣ ਅਜੀਬ ਗੱਲ ਆ ਯਾਰ ਜਿਨ੍ਹਾਂ ਨੇ ਬਣਾਏ ਕੰਮ ਸੋ ਕੰਮ ਕੇ 2-4 ਸਾਲ ਤੇ ਚੱਲਣ ਵਾਸਤੇ ਬਣਾਏ ਆ 2-4 ਸਾਲ ਚੱਲਣੇ ਭਾਜਨ ਵਾਰੰਟੀ ਤੇ ਤੇਰੀ ਨਹੀਂ ਤੂੰ ਪੱਖੇ ਮੈਂ ਲੈ ਕੇ ਜਾਵਾਂ ਪੈਸੇ ਦੇਣਾ ਵਾ ਤੂੰ ਫੌਤ ਹੋ ਜਵੇਂ ਇਦਾਂ ਗੱਲ ਗੱਲ ਇਹ ਕਿ ਲੈਣ ਵਾਲਾ ਵੀ ਤਾਂ ਫੌਤ ਹੋ ਸਕਦਾ ਤੁਸੀਂ ਇਦਾਂ ਕਰੋ ਜਨਾਬ ਇਹ ਪੱਖੇ ਤੁਸੀਂ ਸਵੇਰੇ ਛੱਡ ਆਉਣੇ ਆ ਸਵੇਰੇ ਆ ਬੁੱਧ ਸਵੇਰੇ ਬੁੱਧ ਤੇ ਸਵੇਰੇ
नगदी देने भाई जिन्ना इन्हों का किराया बन ला वेख ला 30 रुपए के हिसाब ना ला पुराना पखा जो 20 रुपए के हिसाब से मिलता है 30 रुपए के हिसाब से ला ला तुम एक 10-10 रुपये होर पा के 40 रुपये का हाथ वाले पखे लाओ वो 1.5 लाख पखा आ जाना 1 लाख रुपये का वो भाई पुराने इंज इंज करे उ पखियां झलन गए अजीब गल कर सर जरूरी नहीं है भी सारे प्रौने इंज इंज करन एक इंज इंज करी जावे दूजा नूं झल मारी जावे ओ भाई कदी पखे कठे 10 वेचे नहीं तू ओ वेच घबराई गए यार मेरे खुशी वाले घर च पखे जांदे चंगे लगदे उन्हूं फौतगी वाले घर 10 पखे लैके जान डे ओ ते 20 पखे लाए आ मैं ते फिर 10 पिछली वारी ताया जदों गया ना साडा उदों 20 पखे लाए सी हुण जिहड़ा कट थोड़ा वा साडा पखे 10 ही चाहीदे आ भाईन 10 पखे तुसीं साडे नूं भावें 50 पखे लै लो लेकिन असीं तुहानूं 50 दे दो इह वेखो ना इह दवावां ही आ दवावां वाला काम आ तुसीं 50 दे दिवो इह ते तुसीं चंगा ही करोगे 50 दे दोगे पखे जो पुराना रोन आया झोल रखना पखा नहीं नहीं जरा खुली डुली हवा होगी मल्लेदारी भी आ जानी है गली च रश पै जाना सारे नवा पखा जो ना ये पूरे पैसों का लैके जाना पैना वा ये रेंट तो नहीं दे सकते नहीं नहीं पूरे पैसों से मैं की करना भाई बंदा साडा चला गया वा असि तो आप इन्ने परेशान है इन्ने पैसे तेन कितों देने असी तो तेन यही है कि कोई 400-500 जोड़ा बनता वो तेन किराया असं पहुँचा देना तेरे पखे उदा ही मैं मोम जमे चाढ़ के तेरे पखे दुकान से दूल्हे बन के रख जाने तो जोड़ा जाने वाला वो तो चला गया उन्होंने की पता भी किन्ने पखे लैके आते नवे पखे चलन गए ना साडे नानके भी आए आ अगर पुराने लाए तो साड़ी रही नहीं नानकों के सामने नानके उत्थे फौतगी ते आए कि सिर्फ पखे देखण आउणे ने नहीं नहीं फौतगी ते आए अगले कहणगे इत्थे बहन उठण दा माहौल ही नहीं बनाया है देखो बहन उठण दा माहौल कल्ले पखे नाल नहीं बनना उहदे वास्ते तुहानूं थल्ले कारपेट बिछाउणा पैणा वा उत्थे साफ सुथरे तकीए रखो चिट्टियां चादरां बिछाओ तां कि फौतगी दा पूरी ग्राउंड बने हाँ जी बिछाईआं बिछाईआं उस तों बाद इक कूलर चाहीदा सानूं ठंडा ओह क्योंकि बर्फ मिल नहीं रही असीं ओह मुरदे दे कोल लाउणा ठंडा पाणी भर के ते तुसीं इदां करो तां मैयत चुक के इत्थे मेरे कोल ही लिआओ सारा समान इत्थे तुहानूं दे दिंदे हुण इन्नी दूर सारा चुक के लिजाओगे फिर तुसीं तीसरे दिन वापस करन आओगे असीं किराया भरांगे इस काम दा असीं किराया भरांगे भाई किराए वाला काम नहीं पाया ना इह तुहानूं पता इंस्टॉलमेंट ते असीं चीज़ां दे दीआं ने तुहाडी मेहरबानी उत्थे प्रौने डिकन दे पखे लदाओ तुसीं मैं परसों नूं वापस भी करने आ ते टाइम है नहीं बिल्कुल साडे कोल ए वीरिया चुप करके किसे जनरेटर वाली दुकान ते जाके उत्थों रेंट तों पखे लै लै इह पखे नवें ने नहीं नहीं पुराना पखा नहीं लाउणा भाई की होया नवा बंदा मरिया पुराना पखा नहीं लाउणा यार हुण नवा बंदा या पुराना बंदा मैं किहड़ा देखिया वीरिया मैनूं मैनूं तां पता ही नहीं मैं तुहानूं दस रिहा मैं झूठ दस रिहा भाईन जो मर्जी आ इह तुहानूं नगदी पखे मिलणे ने नहीं नहीं नगद नहीं भाई जी नगद इन पखे असं की चलो ठीक है चलो ठीक है तुहाडे नाल नहीं सौदा बनिया चलो कि तो होनू लै लो जा ओ भाई मेरे टाइम जाया कीता तुसी अजीब गल उत्थे प्रौणे डीकन दे गर्मी दे विच मरन दे कैसी गल करने आ यार टाइम तेरा है रेट तय हो गया तेरा 1,20,000 बनदा सी नवे पखियां दा लेकिन असीं इह वापस करने आ 20 रुपए घंटा आम इहदा 30 ला ला तू ओ 20 रुपए घंटा कौन पखा दिंदा ओए खोता लगन डे तू चल अजीब ते फिर ते लद दो रक्षे ते लाजमी रखने भाईया ने कभी भी नहीं होना इस तरह तुसी जाके ना कित होरों पखे लै लो एक किराया भाई ने किदा पखे लै लवा तू इंसान आ के की है हर शय तय हो गई या तू मेनू जवाब देन दे ओ तय हो गई 20 रुपए घंटा पखे दे हिसाब नाल मेनू देन दे या तू कौन 30 10 क्यों घटाउंदे आ तू तुसी चुप करके जाके ना कित होरों पखे लवो चलो ओए होरों नहीं लेने भाई पुराने पखे नहीं चाहिए किदा दी गल करदे यार तुसी हां जी दे दो ना पखे दे दियो उहनां दी फौतगी होई आ कल नूं असीं वी मरना वा ओए लै ठीक गल मैनूं लगदा तू टाइम तों पहले अगले बंदे नूं मार देणा निकल जा इथों चलो सब तो पहले जाके तीन पखे ला वापस चल पखे पखा मेरे को कम करता तेरे को करता कम मरना भुल गए जे तेन सुभा बना इतने भी तो पखे पे रहते 500-600 बनना ही मुंडा इतो लत के ਲੈ ਜਾਂਦਾ ਪੱਖੇ ਜਿਹੜੇ ਰੋਣ ਵਾਲੇ ਬੰਦੇ ਨੂੰ ਦਿਖਾ ਕੇ ਤੇ ਵਾਪਸ ਲੈ ਆਉਂਦੇ ਆ ਰਕਸ਼ੇ ਵਾਲੇ ਦਾ ਕਿਰਾਇਆ ਦੇ ਦੀ ਮੈਂ ਨਹੀਂ ਕਰ ਸਕਦਾ ਐਡਾ ਥੋੜਾ ਦਿਖਾਉਣਾ ਸੀ 2 ਦਿਨ ਪੱਖੇ ਚੱਲਣੇ ਭਾਈ 2 ਦਿਨ ਇੱਥੇ ਪਿਆ ਨੇ ਤਾਂ ਕੀ ਬਚਣਾ ਤੇ ਆ ਪੱਖੇ ਲਿਜਾਣ ਨੂੰ ਰਹਿਣ ਦੇ ਆ ਜਿਹੜੇ ਪੱਖਿਆਂ ਦੇ ਉੱਤੇ ਕਵਰ ਚੜਾਈ ਦੇ ਹੁੰਦੇ ਨੇ ਇਹ ਤੂੰ ਆਪਣੇ 4-5 ਨਿਆਣੇ ਦੇ ਉੱਤੇ ਚੜਾ ਕੇ ਨਾ ਥੱਲੋਂ ਬੜੇ ਸੋਹਣੇ ਹੁੰਦੇ ਨੇ ਲੱਤਾਂ ਬੰਨ ਕੇ ਤੂੰ ਉਹਨਾਂ ਨੂੰ ਐਂ ਖੜਾ ਕਰਦੇ ਉਹਨਾਂ ਨੂੰ ਇਹ ਲੱਗੇਗਾ ਵੀ ਨਵੇਂ ਪੱਖੇ ਆਏ ਆ ਓਏ ਨਹੀਂ ਭਾਈ ਪੱਖਾ ਐਡਾ ਚੜਾ ਹੁੰਦਾ ਨਿਆਣੇ ਮੇਰੇ ਮੁਰਝਾਏ ਜਾਏ ਯਾਰ ਤੈਨੂੰ ਕੋਈ ਖਿਆਲ ਨਹੀਂ ਦੁਨੀਆਦਾਰੀ ਦਾ ਹੈ ਉਹ ਤੂੰ ਸਾਰੀ ਉਮਰ ਇਸੇ ਦੁਕਾਨ ਤੇ ਬੈਠੇ ਰਹਿਣਾ ਉਹ ਕੱਲ ਨੂੰ ਤੂੰ ਨਾ ਹੋਵੇਂਗਾ ਤਾਂ ਕੀ ਹੋਏਗਾ ਉਹ ਮੈਂ ਇੱਥੇ ਹੋਣਾ ਤੂੰ ਪਤਾ ਨਹੀਂ ਕਿੱਥੇ ਹੋਣਾ ਮੈਂ ਉੱਥੇ ਹੋਣਾ ਮੈਂ ਦਰੀਆਂ ਤੇ ਹੋਣਾ ਉੱਥੇ ਆ ਕੇ ਪੱਖੇ ਲੈ ਜੀ ਤੂੰ ਇਹ ਮੇਰੇ ਦਰੀਆਂ ਤੇ ਹੋਣਾ ਤੋ ਤੇਰੀ ਮਿਹਰਬਾਨੀ ਕਿਤੇ ਹੋਰੋ ਜਾ ਕੇ ਪੱਖੇ ਲੈ ਚੱਲ ਨਿਕਲੇ ਥੋ ਤੇ ਆ ਜਿਹੜੇ ਭਾਈ ਆ ਦੇ ਹਾਂ ਯਾਰ ਇਹ ਤੇ ਮੇਰੇ ਪਾਇਆ ਤੇਰੇ ਪਾਇਆ ਪੱਖੇ ਉਹ ਅਜੀਬ ਗੱਲ ਕਰਨੇ ਆ ਯਾਰ ਤੂੰ ਉਹ ਤੈਨੂੰ ਖਿਆਲ ਨਹੀਂ ਦੁਨੀਆਦਾਰੀ ਦਾ ਉਹ ਦੁਨੀਆਦਾਰੀ ਦਾ ਜਿਹੜੇ ਪਰੌਣੇ ਰੋਣ ਵਾਸਤੇ ਆਉਣੇ ਆ ਉਹ ਪੱਖੇ ਤੋਂ ਬਗੈਰ ਵੀ ਰੋ ਲੈਣਾ ਉਹਨਾਂ ਨੇ ਉਹ ਤੇ ਝੱਟ ਰੋਲ ਵੀ ਤੂੰ ਕਦੀ ਰੋਇਆ ਨਹੀਂ ਵੇ ਤੇਰਾ ਮੂੰਹ ਕਿਦਾਂ
ਖੜਾ ਤੂੰ ਕਦੀ ਨਹੀਂ ਰੋਇਆ ਲੱਗਦਾ ਮੈਂ ਤਾਂ ਤੇਰੇ ਤੋਂ ਹੈਰਾਨ ਆ ਵੀ ਤੂੰ ਸਾਰੇ ਰੋਣ ਵਾਲੇ ਛੱਡ ਕੇ ਤੇ ਪੱਖੇ ਲੈਣ ਵਾਸਤੇ ਆ ਗਏ ਉਹ ਤੇ ਉਹ ਮਰਨ ਦਾ ਗਰਮੀ ਦੇ ਵਿੱਚ ਇਸੇ ਕਰਕੇ ਪੱਖੇ ਤੇਰੇ ਵਾਪਸ ਹੋ ਜਾਣਗੇ ਉਸਤਾਦ ਜੀ ਹਾਂਜੀ ਹਾਂਜੀ ਉਹ ਤਿੰਨ ਪੱਖੇ ਸੀ ਨਾ ਉਹ ਮੈਂ ਰਸ਼ਕੇ ਦੇ ਵਿੱਚ ਰੱਖੇ ਉਹ ਰਸ਼ਕੇ ਵਾਲਾ ਲੈ ਕੇ ਨਿਕਲੀ ਪਤਾ ਨਹੀਂ ਕੌਣ ਸੀ ਉਹ ਤੈਨੂੰ ਮੈਂ ਕਿੰਨੀ ਵਾਰੀ ਸਮਝਾਇਆ ਕਿ ਰਸ਼ਕੇ ਦੇ ਉੱਤੇ ਜਦੋਂ ਵੀ ਕੋਈ ਸ਼ਹਿਰ ਰੱਖਣੀ ਉਹਦੇ ਟਾਇਰ ਥੱਲੇ ਆਪਣਾ ਪੈਰ ਦੇ ਕੇ ਰੱਖਣਾ ਤਾਂ ਕਿ ਅਗਲਾ ਲੈ ਕੇ ਨਾ ਜਾਵੇ ਉਹ ਕੌਣ ਲੈ ਗਿਆ ਤਿੰਨ ਲੈ ਗਿਆ ਉਹ ਪਤਾ ਨਹੀਂ ਕੌਣ ਲੈ ਗਿਆ ਉਹ ਸਾਥ ਤੋਂ ਲੈ ਕੇ ਆਫਰ ਜਿਹੜੇ ਪਏ ਮੈਨੂੰ ਓਏ ਜਾ ਜਾ ਕੇ ਦੇਖ ਓਏ ਕੌਣ ਲੈ ਗਿਆ ਪੱਖੇ ਉਹ ਕੀ ਹੋ ਗਿਆ ਤੈਨੂੰ ਮੈਂ 10 ਪੱਖੇ ਲੈਣੇ ਤੈਨੂੰ ਤਿੰਨਾਂ ਦੀ ਪਈ ਆ ਓ ਮੇਰੇ ਤਿੰਨ ਉਦਾਂ ਹੀ ਲੈ ਗਿਆ ਰੱਖੇ ਵਾਲਾ ਉਹ ਕੋਈ ਨਹੀਂ ਸ਼ਾਇਦ ਉਹਦੀ ਵੀ ਫੌਤਗੀ ਹੋਈ ਹੋਵੇ ਦੇ ਜੂਗਾ ਵਾਪਸ ਉਹ ਸਾਰੀਆਂ ਫੌਤਗੀਆਂ ਮੇਰੇ ਗਲ ਪਾਉਣੀਆਂ ਤੁਸੀਂ ਆ ਓ ਮੈਨੂੰ 7 ਪੱਖੇ ਦੇ ਦੇ ਓ ਭਾਈ ਉਹ ਗੱਲ ਤਾਂ ਸੁਣ ਕਿੱਧਰ ਗਿਆ ਤੂੰ।